पहला तो फतेह की सांस पाइए। वाहिगुरु जी का खालसा, वाहिगुरु जी की फतेह। सो सब तो पहला तो मैं हमेशा ही जिथे भी जावा कोई भी गल करा तो मैं धनवाद उस नीली छत वाले बाबे नानक का करता हूं, क्योंकि जे उसके हुक्म बिना पत्ता हिलता नहीं तो उसके हुक्म बिना पत्ता उपजता नहीं। सो इन्हां रुखा बूटिया के संदर्भ चलद करद लाद्या संभाल जो अज का यह सबब बनया आप सब एकत्र हुए हैं तो दिल गार्डन गार्डन है बहुत खुश है, क्योंकि समाज में बड़े तरह के तिथ त्यौहार फंक्शन आते हैं जिन्हों को आप अटेंड करते हैं छोटे भी वे भी तो कुछ रौ रीतां तिथ त्यौहार थोड़े मन नाल जुड़िया होंदिया दिल नाल जुड़िया होंदिया तो जो रुखा की गल चलती है बिरखा की गल चलती है जंगलों की गल चलती है उदो फिर चित ज़्यादा राजी हो जाता खुश हो जाता। दोस्तों अज का दिन कई मतलब हर पाली खास हों हर दिन खास हों अज का दिन जो देखा जाए अज एक एनीमल वेलफेयर डे है, दूसरा विश्व वर्ल्ड हैबिटेट डे है। डे है हैबिटेट तो भाव रहन बसन। पहला लोग कहते मैं एनवायरमेंट से काम कर रहा, अजक लोग कहते मैं बायोडाइवर्सिटी से काम कर रहा। बायोडाइवर्सिटी की है जैव विविधता। मैं यूनिवर्सिटी विद्यार्थी भी या इन सर्विस जो सज्जन मेली ट्रेनिंग लाने आते हैं तो मैं अक्सर उन्होंने जो कुछ सवाल करता हूँ आपके विषय में लैके कि कुल जड़िया प्रजातियां कितनियां ने जो जीव जैव विविधता की गल करते हैं तो किसी को कोई ठोस जवाब नहीं होता, कदे कदे कोई दे भी जाता है तो जो असं गूगल बाबे को पूछते हैं क्योंकि अच्छा अभी सारे सारे बाबे का डिपेंडेंट है तो थोड़ा कोई कंक्रीट सोल्यूशन नहीं मिलता। कोई विज्ञानी कह रहे 80 लाख है, कोई कह रहे 90 लाख है, तो हरेक ने आपको अपन गिनतियां ने तो पर बाबा जी नानक ने बड़ी सिंपल एक तौखची गल करा कहती सी कि 184 वेद भी तुझ ही ते हुए। यह जो 84 लाख जून की गल है ये उस अकाल पुरख करके आ, कोई उस बाबा नानक कहता कोई राम कहता कोई कृष्ण कहता कोई अल्लाह कहता। तो हुण यह जैव विभिन्नता जां बायोडाइवर्सिटी का विशा मुख्य विशा क्यों बनया उसका रीजन यह होया कि जिहड़े असी मैं साइंस के विरुद्ध नहीं है PhD करके हुण साइंस का थोड़ा जिहा विश्वास छोड़ता जा रहा। रीजन ये कि असी विकास करद्या करद्या विनाश ज्यादा करते हैं। ये जी धरत सी ये साढ़े 87 लाख जूनों की साझी सी तो वो मनुख को यह लगन लग गया कि नहीं शायद मैं ही मालिक हां। मैं एग्जाम्पल देना हूं जिम्मे बच्चिया कि बोलिए ना एक बोली अक्सर बोलिए पालक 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 वेड़ा मैं मल्या मैं वेड़े की मालिक हाँ। साड़ी सारे स्थिति वो है भी असी मालक समझ लग गए तो उस मालकाना हक के चलद्या चलद्या असी इन्ना काम करता साढ़े बहुत ही अजीज दरविंदर बराड़ जी लोग गायक तो मेरा मित्र तोता सिंह जी पहुंच चुके ने इन्होंने असं जी आया कह रहे हैं प्लीज आज बराड़ साहब अगर तो मैं गल कर रहा कि भी वो 84 लाख जूना का जो जीना हराम एक जूक जी मनुख है उन्हें करते असी साइंस के राकेट से चढ़ के असी जड़िया रब दियां बख्शियां कुदरत ने जो सानू नियाम दित्तियां सी उहनू भुल गए। हुण स्थिति यह पहुंच गई है कि 24 घंटिया के 70-75 तो लैके 150 तक दियां किस्मां एक दिन के पक्के तौर पर इस तरह से अलोप हो रही है, मतलब किसी प्रजाति का पक्के तौर पर इस धरती तो लुप्त हो जाना बहुत वड्डी गल है। और एक दिन के 24 घंटिया के अक्सर ही वो जी गिनती है वो 100+ हो जाती है तो यह मतलब साडा नंबर भी लगन वाला ही है गल तो है नहीं लग ही चुके जिस हिसाब से असं दवाइया खा रहे हैं जो कर रहे हैं तो
ਸਾਡੀ ਇੱਕ ਅਸੀਂ ਇੱਕ ਮੈਂ ਕਹਿੰਦਾ ਅਸੀਂ ਫੋਕੀ ਟੌਰਚ ਤੁਰੇ ਫਿਰਦੇ ਹਾਂ, ਸਾਨੂੰ ਲੱਗਦਾ ਕਿ ਬ੍ਰਾਂਡਡ ਸ਼ਰਟ ਪਾ ਲਈ, ਪੈਂਟ ਪਾ ਲਿਆ, ਮੁੱਛਾਂ ਖੜੀਆਂ ਕਰ ਲਈਆਂ, ਪਰ ਅੰਦਰੋਂ ਅਸੀਂ ਖੋਖਲੇ ਹਾਂ। ਅਸੀਂ ਵਿਖਾਵੇ ਬਾਜੀ ਦੇ ਚੱਲਦਿਆਂ ਜਿਹੜੀਆਂ ਸਾਡੀਆਂ ਮੁੱਢਲੀਆਂ ਲੋੜਾਂ ਸੀ ਸਾਰੇ ਚੀਜ਼ ਦੀਆਂ ਹੁੰਦੀਆਂ, ਕੱਲੀਆਂ ਮਨੁੱਖ ਦੀਆਂ ਨਹੀਂ। ਸਭ ਤੋਂ ਵੱਡੀ ਮੁੱਢਲੀ ਲੋੜ ਹਵਾ, ਹਵਾ ਪ੍ਰਦੂਸ਼ਿਤ ਕਰਦੀ। ਪਹਿਲਾ ਪਾਣੀ ਜੀਓ ਹੈ ਜਿਹਨੂੰ ਹਰਿਆ ਸਾਹਿਬ, ਸਾਰੇ ਮੱਥਾ ਟੇਕਦੇ ਅਸੀਂ, ਪਰ ਗੰਦ ਵੀ ਅਸੀਂ ਪਾਉਣੇ ਹੈ। ਪਾਣੀ ਅਸੀਂ ਕਲੀਸ ਕਰਤਾ, ਧਰਤੀ ਨੂੰ ਕੂੜੇਦਾਨ ਦਾ ਰੂਪ ਅਸੀਂ ਬਣਾਤਾ, ਅਤੇ ਭੋਜਨ ਭੋਜਨ ਵੀ ਤੁਹਾਨੂੰ ਪਤਾ ਆਪਾਂ ਸਾਰੇ ਕਿੱਦਾਂ ਦਾ ਖਾ ਰਹੇ ਹਾਂ। ਸਾਡੀ ਨਾਟਕ ਵਾਲੀ ਪ੍ਰਸਥਿਤੀ ਆ ਜਿਹੜੀ ਜਿਹਦੇ ਵਿੱਚ ਚੱਲ ਰਹੀ ਹੈ। ਜਿਵੇਂ ਮਾਸਟਰ ਜੀ ਨੇ ਬਹੁਤ ਸੋਹਣੀ ਗੱਲ ਕੀਤੀ ਵੀ ਅਡੰਬਰ ਬਹੁਤ ਰਚਾਏ ਜਾ ਰਹੇ ਆ, ਉਹਨਾਂ ਦੀ ਅਮਲ ਕਿੰਨਾ ਕੁ ਹੋ ਰਿਹਾ ਉਹ ਬਹੁਤ ਘੱਟ ਹੈ। ਤੇ ਸਾਨੂੰ ਇਹ ਗੱਲ ਜਿੰਨੀ ਜਲਦੀ ਅਸੀਂ ਸਮਝ ਲਾਂਗੇ ਉਨੀ ਜਲਦੀ। ਵੈਸੇ ਤਾਂ ਹੁਣ ਪਰਮਾਤਮਾ ਨੇ ਜਿਵੇਂ ਹੁੰਦਾ ਨਾ ਕਿ ਵੀ ਜਵਾਕ ਜਦੋਂ ਗਲਤੀਆਂ ਕਰਦਾ ਤੇ ਅਧਿਆਪਕ ਨੂੰ ਸਮਝਾਉਂਦਾ ਦੋ ਵਾਰੀ ਚਾਰ ਵਾਰੀ, ਫਿਰ ਉਹ ਚਪੇੜਾ ਮਾਰਦਾ। ਤੇ ਹੁਣ ਰੱਬ ਮੈਨੂੰ ਲੱਗਦਾ ਸੀ ਕੋਵਿਡ ਦੇ ਦੌਰਾਨ ਸਾਡੇ ਚਪੇੜਾ ਹੀ ਮਾਰ ਗਿਆ, ਹੁਣ ਤਾਂ ਕੋਈ ਉਹਦੇ ਕੋਲ ਹੱਲ ਰਹਿ ਨਹੀਂ ਗਿਆ ਵੀ ਇਹਨਾਂ ਨੇ ਆਏ ਤਾਂ ਸਮਝਣਾ ਨਹੀਂ ਗੱਲ ਪਾਉਣ। ਤੇ ਸਾਰਿਆਂ ਨੂੰ ਅਹਿਸਾਸ ਹੋਇਆ ਵੀ ਨਹੀਂ ਯਾਰ, ਹਾਂ ਜ਼ਿੰਦਗੀ ਵੀ ਆ, ਪਸ਼ੂ ਪੰਛੀ ਅਸਮਾਨ ਪਹਾੜ ਨਦੀਆਂ ਨਾਲੇ ਲੋਕਾਂ ਨੂੰ ਦਿਸਣੇ ਸ਼ੁਰੂ ਹੋਏ, ਸਾਫ਼ ਦਿਸਣੇ ਸ਼ੁਰੂ ਹੋਏ। ਤੇ ਇਹ ਇਹ ਸਾਨੂੰ ਸ਼ੀਸ਼ਾ ਦਿਖਾਇਆ ਜਾ ਰਿਹਾ, ਮਤਲਬ ਹੁਣ ਅੱਜ ਦੀ ਸਥਿਤੀ ਕੀ ਹੈ ਕਿ ਜਿਹੜੀਆਂ ਪਹਿਲਾਂ ਪਾਣੀ ਬੋਤਲ ਬੰਦ ਹੋਇਆ, ਹਵਾ ਸਿਲੰਡਰ ਬੰਦ ਹੋ ਗਈ, ਭੋਜਨ ਡੱਬਾ ਬੰਦ ਹੋ ਗਿਆ, ਖੁਦ ਅਸੀਂ ਸਾਰੇ ਡੱਬਾ ਬੰਦ ਹੈ। ਜਿਵੇਂ ਡੱਬੇ ਨੂੰ ਬਾਅਦ ਸਾਡੇ ਘਰ ਨੇ ਉਹਦੇ ਚੋਂ ਨਿਕਲਦੇ ਆ, ਕਾਰ ਸਾਡੇ ਕੋਲ ਡੱਬਾ ਉਹਦੇ 'ਚ ਬਹਿ ਜਾਂਦੇ ਆ, ਦਫ਼ਤਰ ਜਾਂਦੇ ਆ, ਕਿਸੇ ਵੀ ਸੰਸਥਾ ਜਾਂਦੇ ਉਹ ਫਿਰ ਗਾਂ ਡੱਬਾ। ਮਤਲਬ ਯਾਰ ਸਾਡੀ ਮੈਂ ਖੁਦ ਮਤਲਬ ਆਪਾਂ ਪਿੰਡਾਂ 'ਚ ਰਹਿਣ ਵਾਲੇ ਹਾਂ, ਅਸੀਂ ਜਿਹੜੇ ਕੈਨੇਡਾ ਅਮੈਰੀਕਾ 'ਚ ਲੋਕਾਂ ਦੀਆਂ ਕੋਠੀਆਂ ਪਾਈਆਂ ਹੋਈਆਂ ਜਿੱਥੇ -40-40, 50-50 ਡਿਗਰੀ ਟੈਂਪਰੇਚਰ ਹੋ ਜਾਂਦਾ, ਉੱਥੋਂ ਦੀਆਂ ਜਿਹੜੀਆਂ ਕੋਠੀਆਂ ਦੇ ਨਕਸ਼ੇ ਅਸੀਂ ਆਪਦੇ ਪਿੰਡਾਂ 'ਚ ਇੱਥੇ ਲਾਗੂ ਕਰਨ ਲੱਗ ਗਏ, ਅਤੇ ਕਿਹੜੇ ਪਾਸੇ ਨੂੰ ਜਾ ਰਿਹਾ? ਹਵਾ ਦੀ ਸਰਕੂਲੇਸ਼ਨ ਸਟੋਪ, ਮਤਲਬ ਐਡਾ ਮੋਟਾ ਸ਼ੀਸ਼ਾ। ਮੈਂ ਇਹ ਨਹੀਂ ਕਹਿ ਰਿਹਾ ਕਿ ਸਾਡੇ ਵੀ ਆਪਾਂ 200 ਸਾਲ ਪਿੱਛੇ ਚਲੇ ਜਾਈਏ, ਪਰ ਕੁਛ ਯਾਰ ਦਿਮਾਗ ਤਾਂ ਲਾਇਆ ਕਰੀਏ। ਕਦੇ ਕਿਸੇ ਨੇ ਸੋਚਿਆ ਸੀ ਵੀ ਜਵਾਕ ਜਿਹੜੇ ਸਾਡੇ ਉਹ ਜਿਹੜੇ ਆਪਣੇ ਸੂਟ ਸੀ ਜਿਹੜਾ ਚਮਕਾਉਂਦਾ ਰੋਜ਼ ਕਿੰਨੇ ਘੰਟੇ ਵਿਟਾਮਿਨ ਡੀ ਉੱਥੋਂ ਮਿਲਦਾ, ਅਸੀਂ ਗੋਲੀਆਂ ਰਾਹੀਂ ਲੈਣ ਲੱਗ ਗਏ? ਇਹ ਇਹ ਕਿਹੜੀ ਤਰੀਕੀ ਹੈ? ਲੋਕ ਪਹਿਲਾਂ ਕਹਿੰਦੇ ਸੀ ਫਲਾਣੇ ਨੇ ਪਾਣੀ ਘਾਟ ਘਾਟ ਦਾ ਪੀਤਾ, ਹੁਣ ਸਾਰਿਆਂ ਨੇ ਬਿਜਲੇਰੀ ਦੇ ਪੀਤੀ, ਚਾਹੇ ਫੰਕਸ਼ਨ ਇੱਥੇ ਹੋ ਰਿਹਾ ਤੇ ਚਾਹੇ ਜੰਮੂ 'ਚ ਹੋ ਰਿਹਾ ਚਾਹੇ ਕੇਰਲਾ 'ਚ ਹੋ ਰਿਹਾ। ਸਤਲੁਜ ਗੰਧਲਾ ਰਾਵੀ ਗੰਦਲੀ ਗੰਧਲਾ ਹੋਇਆ ਪਿਆਸ, ਪਿੰਡ ਮੇਰੇ ਦੇ ਕੋਲ ਡੋਬੇ ਗੰਦਲੇ ਕਿੱਥੋਂ ਬੁਝੇ ਪਿਆਸ। ਮਤਲਬ ਅਸੀਂ ਕੋਈ ਯਾਰ ਗੰਦ ਪਾਉਣ ਨੂੰ ਜਗ੍ਹਾ ਨਹੀਂ ਛੱਡੀ, ਇਹ ਇੱਕ ਅਟਲ ਸੱਚਾਈ ਹੈ, ਕੌੜਾ ਸੱਚ। ਤੇ ਕਿਸੇ ਦੇਵੀ ਦੇਵੀ ਸ਼ਕਤੀ 'ਚ ਤਾਂ ਆਉਣਾ ਨਹੀਂ, ਜੇ ਕਹੀਏ ਵੀ ਕਿਸੇ ਦਿਨ ਸਵੇਰੇ ਉੱਠਾਂਗੇ ਤੇ ਸਾਰਾ ਕੁਛ ਸਾਫ਼ ਹੋਇਆ ਤੋਂ, ਇੱਦਾਂ ਨਹੀਂ ਹੁੰਦਾ। ਸਾਨੂੰ ਸਾਰਿਆਂ ਨੂੰ ਇੱਧਰੋਂ ਇਹ ਕੁਛ ਕਰਨਾ ਪੈਣਾ, ਪਿਆਰ ਨਾਲ ਕਰ ਲਈਏ ਜਾਂ ਫਿਰ ਚਪੇੜਾਂ ਖਾ ਕੇ ਕਰ ਲਈਏ, ਅਤੇ ਕਰਨਾ ਸਾਨੂੰ ਪੈਣਾ। ਕਿਉਂਕਿ ਜੇ ਹਵਾ ਸ਼ੁੱਧ ਨਹੀਂ ਹੈਗੀ, ਜੇ ਪਾਣੀ ਸ਼ੁੱਧ ਨਹੀਂ ਹੈਗਾ, ਧਰਤ ਸਾਫ਼ ਨਹੀਂ ਹੈਗੀ, ਭੋਜਨ ਸਾਫ਼ ਨਹੀਂ ਹੈਗਾ, ਤਾਂ ਸਾਡਾ ਜੀਵਨ ਵੀ ਬਾਹਲੇ ਲੰਬੇ ਸਮੇਂ ਲਈ ਨਹੀਂ ਹੈ। ਸੋ ਬੜੀ ਮੈਂ ਨਾ ਅੱਜ ਤੋਂ ਮੈਂ ਥੋੜ੍ਹੀ ਜਿਹਾ ਫੋਰਮਲ ਨਹੀਂ ਹੈਗਾ, ਮੈਂ ਨਹੀਂ ਕਹਿਣਾ ਹੁੰਦਾ ਸਿੱਧੀਆਂ ਜਿਹੀਆਂ ਗੱਲਾਂ ਕਰਦਾ ਨਾ। ਮੈਂ ਸੰਤ ਬਾਬਾ ਗੁਰਦੀਪ ਸਿੰਘ ਜੀ ਤੋਂ ਪਹਿਲਾਂ ਮੈਂ ਬੂਟੇ ਲਾਉਂਦੇ ਤਾਂ 18-19 ਸਾਲ ਹੋ ਗਏ, ਪਰ ਕਿਸੇ ਬਾਬੇ ਨਾਲ ਆੜੀ ਨਹੀਂ ਪਈ, ਅਤੇ ਮੇਰੇ ਬਾਬਾ ਜੀ ਵੀ ਹੈ ਅਤੇ ਦੋਸਤ ਵੀ ਹੈ। ਉਹ ਕਾਰਨ ਕੀ ਹੈ ਕਿ ਵੀ ਇਹ ਸ਼ੀਵਾਂ ਜੀ ਦੇ ਐਕਚੁਅਲ 'ਚ ਕੰਮ ਕਰ ਰਹੇ, ਜੋ ਤੁਹਾਡੇ ਪਿੰਡਾਂ 'ਚ ਤੁਸੀਂ ਦੇਖ ਹੀ ਰਹੇ ਹੋ। ਅੱਜ ਤੋਂ ਮੈਨੂੰ ਤਾਂ 2-3 ਸਾਲ ਪਹਿਲਾਂ ਸੀ ਮੇਰੇ ਖਿਆਲ, ਜਦੋਂ ਅਸੀਂ ਬੱਸ ਟਾਈਮ ਮੈਂ ਬਾਬਾ ਜੀ ਵਾਲਾ ਇੱਥੇ ਆਇਆ ਸੀ, ਫਲੈਟ ਸੀਗਾ ਇਹ, ਤਿਆਹ ਹੁਣ ਦੇਖ ਲਓ ਤੁਸੀਂ ਸਾਰਾ ਕੁਛ ਕਿੰਨਾ ਹਰਾ ਭਰਿਆ ਹੋ ਗਿਆ। ਔਰ ਤੁਹਾਨੂੰ ਖਾਸ ਕਰਕੇ ਇਸ ਪਿੰਡਾਂ ਵਾਲਿਆਂ ਨੂੰ ਜਿਹੜੇ ਕੋਸਾ ਪਾਂਡੋ, ਕੋਸਾ ਰਣਧੀਰ, ਕੋਸਾ ਜਲਾਲ ਜਾਂ ਆਸੇ ਪਾਸੇ ਪਹਿਲਾਂ ਇਹ 4 ਪਿੰਡਾਂ ਦਾ ਕਲਸਟਰ ਕਹਿੰਦੇ ਸੀ, ਹੁਣ ਕਾਫੀ ਦਾਇਰਾ ਵੱਧ ਚੁੱਕਿਆ ਪਰਮਾਤਮਾ ਦੀ ਦਇਆ ਨਾਲ। ਸਾਰਿਆਂ ਨੂੰ ਖੁਸ਼ ਹੋਣਾ ਚਾਹੀਦਾ ਕਿ ਸਾਨੂੰ ਸਾਡੇ ਏਰੀਏ 'ਚ ਕੋਈ ਸ਼ਖਸੀਅਤ ਆ ਜਿਹੜੀ ਸਪੋਰਟਸ 'ਤੇ ਵੀ ਕੰਮ ਕਰ ਰਹੀ ਆ, ਜਿਹੜੀ
ਕੁਦਰਤੀ ਖੇਤੀ ਤੇ ਨੈਚੁਰਲ ਫਾਰਮਿੰਗ ਤੇ ਵੀ ਕੰਮ ਕਰ ਰਹੀ ਹੈ, ਵਾਤਾਵਰਨ ਤੇ ਵੀ ਕੰਮ ਕਰ ਰਹੀ ਹੈ, ਘਰੋਂ ਘਰੇ ਬੈਠੇ ਤੁਹਾਨੂੰ ਸਭ ਕੁਛ ਮਿਲ ਰਿਹਾ। ਹੋਰ ਇਸ ਤੋਂ ਵੱਧ ਕੀ ਕੀ ਹੋਣਾ ਚਾਹੀਦਾ? ਤੁਸੀਂ ਕਰਮਾਂ ਵਾਲੇ ਹੋ, ਇੱਥੇ ਕਿੰਨੇ ਲੋਕ ਆਏ ਨੇ, ਕਿੰਨੇ ਸੱਜਣ ਦੂਰੋਂ ਦੂਰੋਂ ਪਹੁੰਚੇ ਨੇ, ਸ਼ਖਸੀਅਤਾਂ ਆਈਆਂ, ਬਹੁਤ ਵੱਡਾ ਯੋਗਦਾਨ ਆ। ਮੈਨੂੰ ਇਕੱਲੇ ਇਕੱਲੇ ਦਾ ਜਿਹੜਾ ਹੈਗਾ ਬਹੁਤ ਜਾਣਿਆਂ ਦੇ ਚਿਹਰੇ ਯਾਦ ਆ, ਕਿਉਂਕਿ ਕਦੇ ਕਿਤੇ ਬੂਟੇ ਲਾਉਣ ਲੱਗਾ, ਕੋਈ ਪਾਣੀ ਦਾ ਚੱਲ ਰਿਹਾ ਹੁੰਦਾ ਕੋਈ ਕਿਤੇ ਆ, ਤੇ ਆਪਾਂ ਇੱਦਾਂ ਹੀ ਇਸ ਕਾਫਲੇ ਨੂੰ ਹੋਰ ਵਧਾਉਣਾ। ਉਹ ਜਿੱਦਾਂ ਸੈਟੇਲਾਈਟ ਤੋਂ ਅੱਜ ਕੱਲ੍ਹ ਸਾਰਾ ਕੁਛ ਆਪਾਂ ਦੇਖਦੇ ਹਾਂ ਨਾ, ਤਾਂ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਜਦੋਂ ਇਹਨਾਂ ਪਿੰਡਾਂ ਬਾਰੇ ਕੋਈ ਦੇਖੇ ਤਾਂ ਸੈਟੇਲਾਈਟ 'ਚ ਗ੍ਰੀਨ ਹਰਾ ਰੰਗ ਵਧਾਈਏ ਆਪਾਂ ਸਾਰੇ ਰਲ ਮਿਲ ਕੇ।